ਲੈ ਵੀਡੀਓ ਚੱਲ ਆਇਆ, ਅੱਜ ਇਹਦੇ ਪਿੱਛੇ ਦਾ ਸੀਕ੍ਰੇਟ ਰਿਵੀਲ ਕਰਨੇ ਆ। मैं तो तेरे को हरामी समझता था तो राम निकला। लेकिन वीडियो इस तो पहले वीडियो नु कर लो लाइक और चैनल नु कर लो सब्सक्राइब। भाई ने बोला करने का तो करने का। चल वीडियो फिर शुरू करिए। चलो भाई देखो अब मैं क्या कर। ਲੈ ਵੀਡੀਓ ਨੂੰ ਐਂਡ ਤੱਕ ਵਾਚ ਕਰ ਤਾਂ ਕਿ ਤੈਨੂੰ ਸਾਰੀ ਸਮਝ ਆ ਜਾਵੇ। ਅਗਰ ਤੂੰ ਕੋਈ ਵੀ ਪਾਰਟ ਸਕਿਪ ਕੀਤਾ ਤੇ ਤੈਨੂੰ ਵੀਡੀਓ ਦੀ ਕੋਈ ਸਮਝ ਨਹੀਂ ਲੱਗਣੀ। ਲੈ ਵੀਡੀਓ ਆਈ ਹੋਪ ਤੁਹਾਨੂੰ ਇਹ ਟ੍ਰਿਕ ਦੀ ਸਮਝ ਲੱਗੀ ਹੋਏਗੀ। ਇਸ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਵੀਡੀਓ ਨੂੰ ਕਰ ਲਓ ਲਾਈਕ।